हेलो जी, सत श्री अकाल। स्वागत है तुहाडा साडे चैनल नो सस्ते रिएक्शन ते, जिथे असीं कदी इमोशनल बयान, कदी कॉमेडी, कदी पाकिस्तानी ड्रामास, कदी सॉन्ग ते रिएक्ट करने आ। अज दी जो वीडियो है ओह है साजिद जानी ऑफिशियल, जो कॉमेडियन ने उन्हां दे चैनल विचो, और ए जो वाक्या है ओह मिठा पुरिया दा कोई रोड शो है, ओदी ए वीडियो है। हुण मैं एक गल दसना चाहवांगी, जो सबसक्राइबर ने सानू ए सजेस्ट कर दित्ती है, मम्मा तुसीं मन्नोगे नहीं, ਉਹ ਡੇਲੀ ਹਰ ਵੀਡੀਓ ਤੇ ਆ ਕੇ ਕਮੈਂਟਸ ਕਰ ਰਹੇ ਸੀ, ਸਾਜੀ ਜਾਨ ਦੀ ਵੀਡੀਓ ਕਦੋਂ ਪਾਓਗੇ, ਸਾਜੀ ਜਾਨ ਦੀ ਵੀਡੀਓ ਕਦੋਂ ਪਾਓਗੇ। ਇੰਨਾ ਪਿਆਰ ਹੈ, ਹਾਂ ਕਿ ਨਾ, ਇਹ ਹੁੰਦਾ ਡੈਡੀਕੇਸ਼ਨ। ਹੁਣ ਬਹੁਤ ਸਾਰੇ ਸਬਸਕ੍ਰਾਈਬਰ ਸਾਡੇ ਨਾਰਾਜ਼ ਹੁੰਦੇ ਨੇ ਕਿ ਤੁਸੀਂ ਸਾਡਾ ਕਮੈਂਟ ਪੜਿਆ ਹੀ ਨਹੀਂ। ਅਰੇ ਤੁਸੀਂ ਇੱਕ ਵਾਰ ਕਮੈਂਟ ਕੀਤਾ, ਉਸ ਤੋਂ ਬਾਅਦ 100 ਕਮੈਂਟ ਹੋਰ ਆ ਗਏ। ਪਰ ਐਵੇਂ ਦੇ ਲੋਕ ਨੇ ਜੋ ਡੇਲੀ ਹਰ ਵੀਡੀਓ ਤੇ ਆ ਕੇ ਕਮੈਂਟ ਕਰ ਰਹੇ ਨੇ, ਔਰ ਫਿਰ ਉਹਨਾਂ ਦਾ ਦਿਮਾਗ ਹੀ ਰਹਿ ਜਾਂਦਾ ਕਿ ਹਾਂ ਉਹਨਾਂ ਨੇ ਕਿਹਾ ਸੀ, ਚਲੋ ਸਾਜੀ ਜਾਨੀ ਦੀ ਵੀਡੀਓ ਢੂੰਡਨੇ। ਤੇ ਤੁਸੀਂ ਵੱਧ ਤੋਂ ਵੱਧ ਕਮੈਂਟਸ ਕਰੋ, ਲਾਈਕ ਕਰੋ, ਤੇ ਮੈਨੂੰ ਵੀ ਯਾਦ ਰਹੇਗਾ ਕਿ ਕਿਹੜੀ ਵੀਡੀਓ ਤੇ ਰਿਐਕਟ ਕਰਨਾ ਹੈ। ਜਸਟ ਕਿਡਿੰਗ, ਠੀਕ ਹੈ। ਤੇ ਅੱਜ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ ਸਾਜੀ ਜਾਨੀ ਦੀ ਨੈਕਸਟ ਕਾਮੇਡੀ ਵੀਡੀਓ। ਅਸੀਂ ਆਲਰੇਡੀ 2 ਅਪਲੋਡ ਕਰ ਚੁੱਕੇ ਹਾਂ, ਇਹ 3rd ਵੀਡੀਓ ਹੈ। ਦੇਖਨੇ ਆ ਕਿਸ ਤਰ੍ਹਾਂ ਦੀ ਲੱਗਦੀ ਹੈ, ਔਰ ਮਿੱਠਾ ਪੁਰੀਆ ਤੇ ਮੰਮੀ ਔਰ ਮੇਰਾ ਫੇਵਰੇਟ ਹੈ, ਅਸੀਂ ਬਹੁਤ ਐਕਸਾਈਟਿਡ ਆ। ਚਲੋ ਸ਼ੁਰੂ ਕਰਨੇ ਆ ਵੀਡੀਓ। ਅਗਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ, ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ, ਤੇ ਪਹਿਲੇ ਜਾ ਕੇ ਸਬਸਕ੍ਰਾਈਬ ਕਰੋ ਜੀ। अस्सलाम वालेकुम नाजरीन। नाजरीन मैं साजिद मिठापुरिया, तुसी देख रहे हो सज्जाद जानी ऑफिशियल। चल चल मेरे संग चल, मेरी जाने गजल, जाने गजल, जाने गजल, सज्जाद जानी ऑफिशियल। लो दोस्तों, बहुत बहुत शुक्रिया सारे वीरां दा। यार अज मैं बैठा अपने फैसलाबाद इलाके सेलाबाद दे विच, जिथे इतने बहुत बहुत ज़्यादा बरीक लोग, बड़े बड़े फनकार, बड़े बड़े आर्टिस्ट इस इलाके ने, इस इलाके ने दिते ने, पैदा किए ने। एक ऐसा फनकार मैं तुम दिखावगा, शो के एंड उन्होंने पेश करेंगे, बड़ा फनकार है, बड़ा नाम आ। उस तो बाद जो निज़ाम से शुरू करना जुगतों का कॉमेडी का, मेरे दो करैक्टर सज्जे खब्बे बह गए ने। चलो हालो हवाल पूछते हैं, तो जुगतान शुगतान उन्होंने झाड़ दे की निकलता, जो भी निकलिया थोड़े नसीब आ, असं थोड़े अगर पेश कर देने। अस्सलाम वालेकुम। वालेकुम सलाम। तुहाडा नाम की है? मेरा नाम काका लोफर। सही नाम है तेरा? अस्सलाम वालेकुम। वालेकुम सलाम। तुहाडा नाम की है? अब्बा लोफर। कैसर लोफर, कैसर लोफर। ये मैडम नलोफर दी कलोनी आ, सारे लोफर ही आउंदे आ। भाई होनी नहर ते नहा रहे, नक फट के छाल मारी, फिर गोता आ गया। मैं कहा की होया? कहंदा मुंह खुला रह गया। भाई उन्हां नूं आंदे बोतल पे ही बोतल पींदे आ, सारी बेहोश हो गए। मैं होश होश करा के की होया? कहंदा ढक्कन अंदर लंघ गया। भाई ये अपनी मशूक को कहता आपका नाम क्या है? कहंदी पलक। अगवा सके कहंदा मेरा नाम परवट्टा। यार बहुत अच्छे परवट्टा। मैनू भाई तुसी एक गल दा जवाब देना वा, सीरियस मैं तुहानू सीरियस क्वेश्चन करन लगा। सारे इन्ने बंदे सुनदे आ माशाल्लाह, तू गल्लां भी अच्छियां कीतियां, जुगतां भी तू अच्छियां कीतियां। यार तू मैनू ये दस, तू नहाउंदा क्यों नहीं? हुण भी काम तो आए आ, काम तो आए हुण। इदां दा बंदा ना जिन्ना रखे हुंदा दिहाड़ी डंग टपाउण वास्ते, कि यार साढ़े को कम ज्यादा, साढ़ा टाइम कढ़ा दी। लो जी इस भाई वास्ते ना ताड़ी ना कोई मारे भाई, बहुत शुक्रिया, थैंक यू यार, ताड़िया यार, बहुत अच्छे। अस्सलाम वालेकुम। आ भाई ने परसों ना मार खा ली, ये पिंडों आया बकरियां ला के नू चा चढ़िया, अंडर पास च लैक वड़ गया। नाजरी देखते तुसी साढ़े? नहीं नहीं मैनू ना देखो, तुसी देखो भाजी। यार बकरिया लैके अंडरपास बढ़ गया, की मन यार भाई जान ने ना डी टाइप गोल ते मच्छी ला ली। एक बंदा आया कहंदा मच्छी दे, कहंदा मैं नहीं देनी। मैं क्यों? कहंदा मैं खा ली। ओनू भी जुगता दा मौका दे, ओ कड़ा खा रहे हो लाउणा, तेरे नैन नक्शा जिवें सप्प ना सल नहीं पाया हुंदा। भाई दे भी नैन नक्शा है उबले आलू वरगे। भाई जान दी 20 लाख दी कमेटी निकली, इहदी वालदा कहंदी कोई वड्डी जी शै लै ली, इन्हें 20 फुटा बांस लै लिया। चलूंगी चार पाया वेखो, चलूंगी नहीं होती बच्चे वाली। ऐ भाई ने उन्हें दोस्त ने कहा यार तू मेरी मेहंदी ते अनार लैके आना, ते सारे देसी बदाना अनार लै गया। आ भाई एक बंदा कान च चाबी मार दे, कि खारिश हुई कान ते चाबी मार दिया, ते पिछों आ कहिंदा भाई नहीं स्टार्ट हुंदा धक्का ला दा। आ भाई ने कब्रस्तानों मार खा ली, उत्ते एक बंदा कबर कढ़न रहा, कहिंदा शुक्र है अल्लाह इत्थे भी गैस आया।
यार अच्छी बात मैं हिसाब लाया ना इस बंदे दी मैं बाहां फड़ लिया तो कोई गल नहीं होनी आ देखो जरा चल बोल अल्लाह का शुक्र है तू सुना हुण उहने जुगतरी कीती सीधा अल्लाह का शुक्र जी भाई ने ना जहाज च मार खा ली वह उड़न लगा उन्होंने कहा बेल्ट ला लो उन्होंने लड़ पा कहना मैं दुबई बन के लैके जाना भाई वाजे वाला सी मैं क्या कोई उमरा भी किया कहना उधर की कोई बरात नहीं आई हाँ जी भाई ने दो अखल गुड्डा चढ़ाया मैं क्या ला के लिया कहता ओदी अख च डरा पाना सी दो अखल गुड्डा ला लो तो अख च डरा पाना सी आवी भाई कहना मेरा थाने बहुत हत पैंदा मैं क्या किन्ना पैंदा कहना बहुत पैंदा मैं किन्ना पैंदा ते जो मैं थाने लै गया ते बाहर मोरा सी कहना वे किन्ना पैंदा ये भी थाने चला गया छोटा भरा फड़े जा कहना जान दो मैं कौन और जान दो मैं कौन कहना कौन कहना मैं यतीम हां रात नू ख्वाब च शेर वेख लिया ते उठ के कहना अम्मी मेरे ना रात नू ख्वाब च शेर आया एदी अम्मी ने भी उठ के उन्हू कहा पुत सुबह नू ना तू टाइगर बिस्कुट खाई बहुत अच्छा यार नादरी टैगर बिस्कुट मिलता 5 रुपए का जी मलंगी बादशाह ए भाई पुलते खलोटा नवेल्टी पुलते यार नादरी कसम बड़ा मजेदार करैक्टर है कहता पुलते खलोटा यार दोबारा यही जुगत करनी है तू ए पुलते खरोता ते भाई ए बेहोश हो गया उथे मैं जाके चुकया मैं कहा वीरे कई तू क्यों बेहोश होया कहिंदा मैं थले ट्रेन आउंदी वेख ली ए तां पुलते खलोता मैं बिठाया भी तू क्यों बेहोश होया कहिंदा ट्रेन आउंदी वेख ली लाओ नाज़रीन बहुत मजा आया दोनों भरावां दा बहुत बहुत शुक्रिया तुहाडा भाजी तुसीं जेन्युइन बात बहुत छियां गल्लां कीतियां और हुण मैं कहांगा यार इहनां वास्ते फाइनल क्लैप ताड़ियां यार बहुत शुक्रिया भाजी नाम की सॉरी भाई नाम की अंग्रेज अगर तू कहना ना कि अंग्रेज की सजी तो मैं मान लेना सीगा सजी वेखी कदी हूं तेन खबी दिखावा मन्ने चौंसा आलू हुंदा तंबू धोने वाला साबण हुंदा यार जो तंबू तू तंबू धोने वाला साबण रहने तो धो किस तरीके ने यार ए भाई लग पिछे मंजी बनी मग ओए की कहंदा परदेसी चुड़ेल दा आईफोन हुंदा ए भाई इहनू मैं कहा तेरा दादा मर गया कहंदा पहुंच मैं खत करा गया आ अच्छी बात इन्हू खाब च चड़ेल मिलना ही ते केंदा मैं ना व्याह कर ला हालांकि ओ केंदा ना कि तेनू खाब च चड़ेल मिलना ही ते मैं मानना सीगा जिदा तेरे नया नक्श ए दूल्हा बनया ते इन्हू टीपे वाला हार पाया ते गुब्बा हो गया गुब्बा एदा भी भाई व्याह सी ते रुस गया कहंदा मैं यार नान टिक्की खानी है कबर च सब्बल ठोकी हुंदी ਨਾਜ਼ਰੀ ਨੂੰ ਸੱਬਲ ਹੁੰਦੀ ਜੇ ਨਾ ਗਟਰ ਕੜੀ ਦੇ ਕਹਿੰਦਾ ਕਬਰ ਚ ਸੱਬਲ ਗੋਲ ਇਹੋ ਜਿਹਾ ਭਾਈ ਮਹੱਲੇ ਚ ਰੱਖਿਆ ਹੁੰਦਾ ਵਾ ਕਬਰਾਂ ਦੇ ਸਾਇਦ ਹੀ ਚੈੱਕ ਕਰਨੇ ਲੰਮੇ ਪੈ ਗਏ ਬਸ ਬਹੁਤ ਛੇ ਨਵੀਂ ਗੱਲ ਸੀ ਪੈਟਰੋਲ ਪੰਪ ਤੇ ਗਿਆ ਉਹਨੇ ਪੈਟਰੋਲ ਪਾਤਾ ਕਹਿੰਦਾ ਵੈਪਰ ਮਾਨ ਉਹਨੇ ਰੱਖ ਕੇ ਲੱਕ ਚ ਮਾਰਿਆ ਆ ਭਾਈ ਦਾ ਮੂੰਹ ਵਖੋ ਐ ਰੇਸ਼ੇ ਵਾਲੀ ਗੋਲੀ ਹੁੰਦੀ ਤਾਂ ਭਾਈ ਦਾ ਮੂੰਹ ਦੇਖੋ ਵੀ ਤੇਰੀ ਨਜ਼ਰ ਕਮਜ਼ੋਰ ਆ ਤੇਰੇ ਡੇਲੇ ਪੱਥਰ ਦੇ ਆ ਤੂੰ ਨਹੀਂ ਦੇਖਣਾ ਸਾਨੂੰ ਦਿਖਾਈ ਜਾਣੇ ਐਡਾ ਬੁਰਾ ਤੂੰ ਆਪ ਹੀ ਦੇਖ ਲਾ ਇਹ ਭਾਈ ਚੋਰੀ ਕਰਨ ਗਿਆ ਤੇ ਫੜਿਆ ਗਿਆ ਉਹਨਾਂ ਦੇ ਬੰਦੇ ਨੂੰ ਉਠਾ ਕਹਿੰਦਾ ਯਾਰ ਫ੍ਰਿਜ ਤੇ ਰਖਾ ਏਦਾਂ ਦਾ ਬੰਦਾ ਹਕੀਮ ਨੇ ਰੱਖਿਆ ਹੁੰਦਾ ਤੂੰ ਸਿਰਫ ਜ਼ਹਿਰ ਕੁੱਟਣਾ ਵਾ ਬਸ ਭਾਈ ਇਹ ਚੋਰੀ ਕਰਨ ਗਿਆ ਮਕਣਾ ਤੀਸ ਨਾਲ ਲੈ ਗਿਆ ਮੈਂ ਕਿਹਾ ਇਹ ਕੀ ਕਹਿੰਦਾ ਚੁੱਪ ਕਰ ਪੇਟੀ ਖਿੱਚਣੀ ਲੈ ਮਕਣਾ ਤੀਸ ਲੈ ਬਹੁਤ ਅੱਛੇ ਯਾਰ ਮੈਨੂੰ ਕੋਈ ਗੱਲ ਦੱਸ ਤੇਰੀ ਮੇਰੇ ਨਾਲ ਲੱਗਦੀ ਆ ਵੀ ਸ਼ੋਅ ਇੱਧਰ ਆਉਣ ਡਿਆ ਤੂੰ ਐਂ ਬੈਠਾ ਨਹੀਂ ਮਤਲਬ ਜਾਂ ਵੀ ਤੇਰੀ ਉਹ ਦੇ ਲਿਆ ਨਹੀਂ ਕੋਈ ਫਰਕ ਆ ਕੋਈ ਡਿਫਰੈਂਸ ਆ ਤੇਰਾ ਫਰੇਮ ਵਿੰਗਾ ਵਾ ਹੁਣ ਦੱਸ ਤੇਰਾ ਚਿਮਟਾ ਵਿੰਗਾ ਵਾ ਵੀ ਤੂੰ ਐਂ ਬੈਠਾ ਵਾ ਮੈਂ ਤੈਨੂੰ ਕਹਿੰਦੇ ਬਾਈ ਐਨੂੰ ਉਹ ਤੇਰਾ ਇਹ ਚੀਜ਼ ਇੱਥੇ ਆ
ਤੁਹਾਡਾ ਨਾਮ ਮਿੱਠਾ ਆਣਾ ਮੱਖੀਆਂ ਨਾ ਬਹਿ ਮੇਰੇ ਤੇ ਇਹ ਫੋਤਕੀ ਤੇ ਗਿਆ ਤੇ ਮਠਿਆਈ ਦਾ ਡੱਬਾ ਲੈ ਗਿਆ ਮਾਂ ਕੋ ਇਹ ਕੀ ਕਹਿੰਦਾ ਮੈਂ ਲਾਸ਼ ਦਾ ਸ਼ਗਿਰਦ ਹੋਣ ਚੱਲਾਂ ਇਹ ਭਾਈ ਉਹਨਾਂ ਨੇ ਕਾਰ ਲੈ ਲਈ ਤੇ ਏਡਾ ਹਾਰਡ ਸਟੇਅਰਿੰਗ ਇਹਨਾਂ ਨੇ ਲਾਹੌਰ ਨੂੰ ਪਾਈ ਤੇ ਏਡੇ ਏਡੇ ਡੋਲੇ ਹੋ ਗਏ ਇਹਨਾਂ ਦੇ ਕਹਿੰਦਾ ਉਹ ਸਟੇਅਰਿੰਗ ਬਹੁਤ ਹਾਰਡ ਸੀ ਵੀ ਲਾਹੌਰ ਨੂੰ ਪੰਜ ਕਰ ਰਿਹਾ ਵੀ ਬਲਡੋਜ਼ਰ ਨਾਲ ਸਿਸਟਮ ਹੋਇਆ ਉਹਦੇ ਨਾਲ ਭਾਈ ਇਹਨੇ ਪਲਾਟ ਲਿਆ ਸਲਾਬ ਆਇਆ ਕਿ ਥੱਲੋਂ ਕਿਸੇ ਹੋਰ ਦਾ ਨਿਕਲਿਆ ਇਹ ਵੀ ਇਹਦਾ ਭਾਈ ਮੂੰਹ ਵੇਖੋ ਐ ਪਾਨੇ ਨਾਲ ਫੋੜਾ ਖੋਲਿਆ ਹੁੰਦਾ ਇਹਨੂੰ ਮੈਂ ਕਿਹਾ ਗਾਣਾ ਸੁਣਾ ਚਲੋ ਕੋਈ ਗੱਲ ਨੀ ਚਲੋ ਕੋਈ ਗੱਲ ਨੀ ਮੈਂ ਕਿਹਾ ਕੋਈ ਗੱਲ ਨੀ ਐਵੇਂ ਟਾਈਮ ਜ਼ਾਇਆ ਕਰਨਾ ਇਹਦੀ ਭਾਈ ਘੜੀ ਖਰਾਬ ਹੋ ਗਈ ਘੜੀਆਂ ਵਾਲੇ ਕੋ ਗਿਆ ਕਹਿੰਦਾ ਯਾਰ 300 ਰੁਪਇਆ ਲਊਂਗਾ ਸਹੀ ਕਰ ਦੂੰਗਾ ਕਹਿੰਦਾ ਤੂੰ ਬਾਲਟੀਆਂ ਨਾਲ ਪਾਣੀ ਕੱਢਣਾ ਇਹ ਚ ਲਓ ਨਾਜ਼ਰੀਨ ਮੇਰੇ ਨਾਲ ਇੱਧਰ ਕਰੈਕਟਰ ਚੇਂਜ ਹੋ ਭਾਈ ਨੂੰ ਜ਼ਰਾ ਥੋੜਾ ਕੰਮ ਯਾਦ ਆ ਗਿਆ ਸੀ ਕਹਿੰਦਾ ਮੈਂ ਮਿੱਠਾ ਭਾਈ ਮਾਜ਼ਰਤ ਬਸ ਬਹੁਤ ਛੇ ਅਸਲਾਮ ਅਲੈਕੁਮ ਵਾਲੇਕੁਮ ਸਲਾਮ ਭਾਜੀ ਨਾਮ ਮੇਰੇ ਵੀਰ ਦਾ ਫੈਸਲ ਅਲੀ ਇਹ ਭਾਈ ਨੇ ਕਵਰਾਂ ਦਾ ਭਾਈ ਠੇਕਾ ਲੈ ਲਿਆ ਕਵਰ ਕੱਢਣ ਦਾ 3000 ਚ ਇਹਦੇ ਕੋਲ ਕਵਰ ਕਿਤੇ ਤੰਗ ਨਿਕਲ ਆਈ ਉਹ ਕਹਿੰਦੇ ਭਾਈ ਸਾਡਾ ਤੇ ਬੰਦਾ ਨੀ ਇਹਦੇ ਚਾਹੁੰਦਾ ਕਹਿੰਦਾ ਵੱਖੀ ਭੰਨੇ ਪਾ ਦੋ ਇਹਨੇ ਭਾਈ 2 ਪੀਸ ਪਾਇਆ ਤੇ ਚਾਦਰ ਲਪੇਟੀ ਜਦੋਂ ਮੈਂ ਲਾ ਕੇ ਵੇਖਿਆ ਤੇ ਇੱਥੋਂ ਪਾਟ ਆਈ ਨਾਜ਼ਰੀਨ ਬਹੁਤ ਬਹੁਤ ਸ਼ੁਕਰੀਆ ਲਾਲੀ ਭਾਈ ਦਾ ਲਾਲੀ ਭਾਈ ਦੇ ਨਾਲ ਦਾ ਜ਼ੋਰਦਾਰ ਕਲੈਪ ਬਹੁਤ ਅੱਛੇ ਲਾਲੀ ਭਾਈ ਲੋ ਨਾਜ਼ਰੀਨ ਫੇਰ ਕਰੈਕਟਰ ਚੇਂਜ ਅਸਲਾਮ ਅਲੈਕੁਮ ਵਾਲੇਕੁਮ ਅਸਲਾਮ ਭਾਜੀ ਨਾਮ ਜ਼ਾਮਨ ਸ਼ਾਹ ਟੈਂਟ ਸਰਵਿਸ ਜ਼ਾਮਨ ਭਾਈ ਜੁਗ ਤੇ ਇਸ ਭਾਈ ਨੂੰ ਜਾਂ ਮੈਨੂੰ ਪੰਜ ਜੁਗਨ ਨਹੀਂ ਮੇਰੇ ਕੋਲ ਟੈਂਟਾਂ ਦਾ ਵਾਕਿਆ ਮੈਂ ਉਹ ਤੁਹਾਨੂੰ ਸੁਣਾ ਸਕਦਾ ਟੈਂਟਾਂ ਦਾ ਵਾਕਿਆ ਮਤਲਬ ਕੀ ਭਾਈ ਨੂੰ ਮੈਂ ਨਾ ਦੁਕਾਨ ਦੇ ਉੱਤੇ ਲਿਖਾ ਕੇ ਲਾਤਾ 24 ਘੰਟੇ ਸਰਵਿਸ ਮੇਰੇ ਕੋਲ ਇੱਕ ਰਾਤ ਨੂੰ 2 ਵਜੇ ਬੰਦਾ ਧੁੰਦ ਬੇਬਾਦ ਬੈਕ ਸਾਈਡ ਦੇ ਕਬਰਸਤਾਨ ਤੇ ਉਹਦੇ ਸਾਹਮਣੇ ਫੌਤਗੀ ਹੋ ਗਈ ਮੇਰੇ ਕੋਲ ਇੱਕ ਬੰਦਾ ਟੈਂਟ ਲੈ ਗਿਆ ਤੇ ਮੈਂ ਤੇ ਲਾਸ਼ ਹੀ ਤਕਰੀਬਨ ਉੱਥੇ ਰਹਿ ਗਏ ਸੀ ਮੈਂ ਤੁਹਾਨੂੰ ਦੱਸਦਾ ਮੈਂ ਭਾਈ ਨੂੰ ਉੱਥੇ ਗਿਆ ਤੇ ਮੈਨੂੰ ਕੰਮ ਕੁੰਮ ਇੰਨਾ ਆਉਂਦਾ ਨਹੀਂ ਸੀ ਹੈਗਾ ਮੈਂ ਪਹਿਲਾ ਕਿੱਲਾ ਠੋਕਿਆ ਤੇ ਭਾਈ ਜੀ ਬੁੱਢੀਆਂ ਬੰਦੇ ਉੱਥੇ ਕਾਫੀ ਤੇ ਮੈਂ ਦੂਸਰਾ ਵਾਹਨ ਚੱਕਣ ਲੱਗਾ ਤੇ ਉਹ ਲਾਸ਼ ਦੇ ਵੀ ਉੱਤੇ ਤੇ ਨਾਲ ਇੱਕ ਦੋ ਬੁੱਢੀਆਂ ਦੇ ਤੇ ਬੁੱਢੀਆਂ ਦੇ ਵੈਣ ਹੀ ਪੁੱਟੇ ਹੋਏ ਵੇ ਭਰਾਵਾ ਸਹੀ ਕਰਕੇ ਲਾ ਤੇ ਮੈਂ ਕਿਹਾ ਆਂਟੀ ਜੀ ਤੁਸੀਂ ਜ਼ਰਾ 2 ਮਿੰਟ ਪਰਾ ਹੋਵੋ ਤੇ ਮੈਂ ਜਨਾਬ ਤੁਹਾਨੂੰ ਹੁਣੇ ਟੈਂਟ ਲਾ ਦਿੰਦਾ ਤੇ ਉਹ ਸਾਰੇ ਚਲੇ ਗਏ ਬਾਹਰ ਮੈਂ ਕਿੱਲਾ ਠੋਕਿਆ ਸੈਂਟਰ ਵਾਲਾ ਤੇ ਮੈਂ ਪਿੱਛੇ ਮੁੜ ਕੇ ਵੇਖਿਆ ਮੈਂ ਤੇ ਬਾਬਾ ਹੀ ਰਹਿ ਗਏ ਮੈਂ ਬਾਬਾ ਬਣ ਕੇ ਮਈਅਤ ਹਾਂਜੀ ਮਈਅਤ ਮੈਂ ਬਾਹਰ ਗਿਆ ਮੈਂ ਕਿਹਾ ਓਏ ਅਮਰ ਅੰਦਰ ਆਓ ਯਾਰ ਤੇ ਉਹ ਵੀ ਮੈਨੂੰ ਰੋਂਦਾ ਹੀ ਕਰ ਰਿਹਾ ਡਰ ਗਿਆ ਜਾ ਜੁਗ ਤੈਨੂੰ ਇੱਕ ਅੱਧੀ ਮਾਰ ਫਿਰ ਮੈਂ ਤੈਨੂੰ ਇਜਾਜ਼ਤ ਆ ਅੱਛਾ ਇਹਨੂੰ ਅਚੀਰ ਦੇਖੋ ਪੁੱਠੇ ਤਣ ਵੇਲਾਂ ਫੜੀਆਂ ਲਓ ਜੀ ਬਹੁਤ ਸ਼ੁਕਰੀਆ ਭਾਈ ਤੁਹਾਡਾ ਥੈਂਕ ਯੂ ਨਾਮ ਕੀ ਜ਼ਿਸ਼ਾਨ ਅਲੀ ਜ਼ਿਸ਼ਾਨ ਭਾਈ ਕੋ ਜੁਗਤ ਭਾਈ ਦੇ ਦੋ ਭਰਾ ਕੁੱਬੇ ਹੁੰਦੇ ਸਿੱਧੇ ਕਰਕੇ ਦੁਆ ਮੰਗਣ ਲੱਗ ਪਿਆ ਜੀ ਬਾਜੀ ਬਾਤ ਬਹੁਤ ਸ਼ੁਕਰੀਆ ਯਾਰ ਕਲੈਪ ਭਾਈ ਵਾਸਤੇ ਯਾਰ ਕੌਨਫੀਡੈਂਸ ਚੈੱਕ ਕਰੋ ਭਾਈ ਦਾ ਯਾਰ ਬਹੁਤ ਸ਼ੁਕਰੀਆ ਥੈਂਕ ਯੂ ਸਰ ਬਹੁਤ ਬਹੁਤ ਸ਼ੁਕਰੀਆ ਤੁਹਾਡਾ ਭਾਜੀ ਥੈਂਕ ਯੂ ਸਾਰੇ ਦੋਸਤਾਂ ਦਾ ਲਵ ਯੂ ਆ ਤੇ ਬਹੁਤ ਸ਼ੁਕਰੀਆ ਤੁਹਾਨੂੰ ਇਨਸ਼ਾਅੱਲਾ ਨੈਕਸਟ ਕਿਤੇ ਮੈਂ ਮੌਕਾ ਦਿਆਂਗਾ ਤੁਸੀਂ ਖੁੱਲ੍ਹ ਕੇ ਮੇਰਾ ਭਾਈ ਚੜ੍ਹ ਕੇ ਆਉਣਾ ਠੀਕ ਆ ਬਹੁਤ ਸ਼ੁਕਰੀਆ ਥੈਂਕ ਯੂ ਲਓ ਨਾਜ਼ਰੀਨ ਜਿਹੜਾ ਸਾਰਾ ਇੰਤਜ਼ਾਮ ਕੀਤਾ ਵਾ ਸਾਰੇ ਅਹਿਤਮਾਮ ਕੀਤਾ ਵਾ ਮੇਰੇ ਬਹੁਤ ਅੱਛੇ ਦੋਸਤ ਮੇਰੇ ਮੋਸਟ ਸੀਨੀਅਰ ਵੀ ਨੇ ਅਤੇ ਅੱਜ ਕੱਲ੍ਹ ਮਾਸ਼ਾਅੱਲਾ ਮੌਲਾ ਪੰਜਰ ਪਾਕ ਉਹਨੂੰ ਹੋਰ ਤਰੱਕੀਆਂ ਦੇਵੇ ਇਸ ਤਰ੍ਹਾਂ ਦੇਵੇ GNN ਨਿਊਜ਼ 'ਤੇ ਨਾ ਇੱਕ ਪ੍ਰੋਗਰਾਮ ਲੱਗਦਾ ਤਾਰੋਂ ਸੇ ਕਰੇ ਪਾਤੇ ਉਹਦੇ ਵਿੱਚ ਮਾਸ਼ਾਅੱਲਾ ਬੜਾ ਹਿੱਟ ਕਰੈਕਟਰ ਦੇ ਰਹੇ ਨੇ ਵੱਡਾ ਨਾਮ ਹੈ ਯਾਰ ਵੱਡਾ ਕੰਮ ਕਰਦਾ ਮੇਰਾ ਬਹੁਤ ਅੱਛਾ ਦੋਸਤ ਔਰ ਮੇਰੇ ਨਾਲ ਪਿਆਰ ਬਹੁਤ ਕਰਦੇ ਨੇ ਕਿ ਯਾਰ ਤਾੜੀਆਂ ਭਰਪੂਰ ਲਾਉਣੀਆਂ ਸ਼ਬੀਰ ਅਹਿਮਦ ਸਾਹਿਬ ਬਹੁਤ ਸ਼ੁਕਰੀਆ ਭਾਈ ਅਸਲਾਮ ਅਲੈਕੁਮ ਸ਼ਬੀਰ ਭਾਈ ਵਾਲੇਕੁਮ ਅਸਲਾਮ ਜੀ ਯਾਰ ਸ਼ਬੀਰ ਭਾਈ ਮਾਸ਼ਾਅੱਲਾ ਸੋਹਣਾ ਵੀ ਹੋ ਗਿਆ ਪਿੱਛੇ ਜੇ ਇਹਨੇ ਮੁੱਛਾਂ ਰੱਖੀਆਂ ਹੁੰਦੀਆਂ ਸੀ ਤੇ ਹੋਰ ਤਰ੍ਹਾਂ ਦਾ ਲੱਗਦਾ ਸੀ ਮਾਸ਼ਾਅੱਲਾ ਜੀ ਤੁਸੀਂ ਵੀ ਕਿਆ ਬਾਤ ਹੈ ਡਰੈਸ ਤੇ ਚਮੋਦਾਰ ਰੈਡੀਮੇਡ ਦੇ ਭਰਾ ਹੁੰਦਾ ਡਰੈਸ ਤੇ ਚਮੋਦਾਰ ਸ਼ਬੀਰ ਭਾਈ ਹੋਰ ਕਿਸ ਤਰ੍ਹਾਂ ਤੁਹਾਡਾ ਐਕਸਪੀਰੀਅੰਸ ਕਿਸ ਤਰ੍ਹਾਂ ਰਿਹਾ ਟੀਵੀ ਦਾ ਸਾਰਾ ਨਿਜ਼ਾਮ ਓਕੇ ਆ ਮੈਂ ਸਰ ਕੁਛ ਕਹਿ ਨਹੀਂ ਸਕਦਾ ਇਸ ਬਾਰੇ 'ਚ ਮੇਰੇ ਅਲਫਾਜ਼ ਨਹੀਂ ਹੈ ਮੇਰੇ ਕੋਲ ਕਿ ਅੱਲਾਹ ਪਾਕ ਨੇ ਮੈਨੂੰ ਇੰਡੇ ਵੱਡੇ ਸੁਪਰ ਸਟਾਰਾਂ ਦੇ ਵਿੱਚ ਨਵਾਜ਼ਿਆ ਹੈ ਕਿ ਉੱਥੇ ਗੱਲ ਕਰਨ ਦਾ ਮੌਕਾ ਦਿੱਤਾ ਹੈ ਮੇਰੀ ਤਾਂ ਘਰ ਕੋਈ ਨਹੀਂ ਸੁਣਦਾ ਅਤੇ ਖੈਰ ਇਹ ਹਕੀਕਤ ਹੈ ਅਤੇ ਤੁਸੀਂ ਨਾ ਨਾਜ਼ਰੀਨ ਉਹ ਤਾਂ ਭਾਈ ਦੇ ਨਾਲ ਫੇਸ ਦੇਖਣਾ ਮੇਰੀ ਤਾਂ ਖੈਰ ਕੋਈ ਘਰ ਵੀ ਨਹੀਂ ਹੱਕ ਸੱਚ ਦੀ ਬਾਤ ਹੈ ਨਾ ਹੁਣ ਐਵੇਂ ਮੈਂ ਕਈ ਜਿਵੇਂ ਮੈਂ ਤਾਬੂ ਖਾਨ ਸਾਹਿਬ ਦਾ ਭਤੀਜਾ ਵਾਂ ਤਾਂ ਮੈਂ ਫਲਾਣੇ ਦਾ ਕੱਖ ਨਹੀਂ ਬਸ ਇੱਥੇ ਸੀ ਆਹੀ ਮਹੱਲਾ ਮੇਰਾ ਇੱਥੇ ਨੱਚਦੇ ਨੁੱਚਦੇ ਰਹਿੰਦੇ ਸੀਗੇ ਬਸ ਆਪਣੇ ਹੀ ਬੱਚੇ ਨੇ ਸਾਰੇ ਆਪਣੇ ਭਰਾ ਨੇ ਦੋਸਤ ਨੇ ਸਾਰੇ ਅਤੇ ਮਿੱਠਾ ਪੁਰ ਗਿਆ ਮੇਰੀ ਜਾਨ ਹੈ ਬਹੁਤ ਨਾਜ਼ਰੀਨ ਮੈਂ ਤੁਹਾਨੂੰ ਇੱਕ ਮਜ਼ੇਦਾਰ ਗੱਲ ਦੱਸਾਂ ਤੁਸੀਂ ਖੁਦ ਲਿਟੋਗੇ ਕਿ ਯਾਰ ਆ ਭਾਈ ਮਲਕ ਆ ਨਾਜ਼ਰੀਨ ਮੀਮ ਲੱਗੀ ਹੈ ਨਾਜ਼ਰੀਨ ਬਹੁਤ ਬਹੁਤ ਸ਼ੁਕਰੀਆ ਸ਼ਬੀਰ ਭਾਈ ਦਾ ਸ਼ਬੀਰ ਭਾਈ
ਸਾਡੀ ਟੀਮ ਦਾ ਹਿੱਸਾ ਨੇ ਤੇ ਅਨਕਰੀਬ ਤੁਸੀਂ ਇਹਨੂੰ ਸਾਡੇ ਨਾਲ ਹੀ ਦੇਖੋਗੇ ਔਰ ਇਨਸ਼ਾਅੱਲਾ ਬਹੁਤ ਅੱਛਾ ਕੰਮ ਕਰਦੇ ਨੇ ਤੁਸੀਂ ਇਹਨਾਂ ਦੇ ਸ਼ੋਅ ਦੇਖਣਾ ਤਾਰੋ ਸੇ ਕਰੇ ਬਾਤੇ ਬੜਾ ਜ਼ਬਰਦਸਤ ਸ਼ੋਅ ਆ ਤੇ ਬਹੁਤ ਬਹੁਤ ਸ਼ੁਕਰੀਆ ਸ਼ਬੀਰ ਭਾਅ ਜੀ ਟੀਮ ਦਾ ਸਾਰੇ ਇਲਾਕੇ ਵਾਲੇ ਦੋਸਤਾਂ ਦਾ ਸਭ ਨੇ ਬੜਾ ਤਾਵਨ ਕੀਤਾ ਸਭ ਨੇ ਬੜਾ ਪਿਆਰ ਕੀਤਾ ਤੇ ਚਲਦੇ ਚਲਦੇ ਪਾਕਿਸਤਾਨ ਜ਼ਿੰਦਾਬਾਦ ਬਹੁਤ ਸ਼ੁਕਰੀਆ ਸ਼ਬੀਰ ਭਾਅ ਜੀ ਤੁਹਾਡਾ ਫਿਰ ਬਸ ਥੈਂਕ ਯੂ ਸੋ ਮਚ ਜੀ ਮਿੱਠਾਪੁਰ ਗਿਆ ਮੈਂ ਨੌਕਰ ਆ ਤੇਰਾ ਨਮਿਟ ਗਿਆ ਜਦੋਂ ਤੂੰ ਕਵੇਂ ਮੈਂ ਹਾਜ਼ਰ ਹਾਂ ਤੇ ਅੱਜ ਮੈਂ ਇੱਕ ਲੰਗਰ ਦਾ ਇਹਤਮਾਮ ਕੀਤਾ ਹੈ ਤੇ ਲੰਗਰ ਕੀਤਿਓ ਬਗੈਰ ਕਿਸੇ ਬੰਦੇ ਨੇ ਨਹੀਂ ਜਾਣਾ ਸਾਰੀ ਆਵਾਮ ਸੁਣ ਰਹੀ ਆ ਕੋਈ ਬੰਦਾ ਲੰਗਰ ਕੀਤਿਓ ਬਗੈਰ ਨਾ ਜਾਵੇ ਇਹ ਲੰਗਰ ਲੈ ਕੇ ਆਓ ਯਾਰ ਲੰਗਰ ਤਾੜੀਆਂ ਯਾਰ ਲੰਗਰ ਵਾਸਤੇ ਯਾਰ ਕੀ ਬਾਤ ਆ ਅਭੀ ਲਓ ਵੀ ਕੋਈ ਵੀ ਬੰਦਾ ਬਗੈਰ ਲੰਗਰ ਤੋਂ ਨਹੀਂ ਜਾਣਾ ਚਾਹੀਦਾ ਲਓ ਜੀ ਗੱਲਾਂ ਖੈਰ ਕਰੇ ਨਾਜ਼ਰੀਨ ਐ ਹੁੰਦਾ ਦੇਖਿਆ ਮਾਸ਼ਾ ਸਾਜਿਦ ਜਾਨੀ ਅਫੀਸ਼ੀਅਲੀ ਯਾਰ ਜੋ ਵੀਡੀਓ ਅਸੀਂ ਦੇਖੀ ਹੈ ਮਿੱਠਾਪੁਰਿਆ ਰੋਡ ਸ਼ੋ ਮਿੱਠਾਪੁਰਿਆ ਦਾ ਸਾਡਾ ਫੇਵਰੇਟ ਹੈ ਆਲ ਟਾਈਮ ਫੇਵਰੇਟ ਹੈ ਔਰ ਇੰਨਾ ਮਜ਼ਾ ਇੰਨਾ ਮਤਲਬ ਇੱਕ ਇੱਕ ਮਿੰਟ ਬਾਅਦ ਤੁਸੀਂ ਬਿਨਾਂ ਹੱਸੇ ਤੇ ਰਹਿ ਨਹੀਂ ਸਕਦੇ ਹੱਸ ਹੱਸ ਕੇ ਅੱਛੇ ਅੱਛੇ ਚੁਟਕਲੇ ਨਾਲ ਸੁਣਾ ਰਹੇ ਸੀ ਬੈਠੇ ਸੀ ਸੱਜੇ ਖੱਬੇ ਔਰ ਕਿੰਨੇ ਕੈਰੇਕਟਰਸ ਵਾਰੀ ਵਾਰੀ ਚੇਂਜ ਕਰਦੇ ਨੇ ਇਹਨੂੰ ਬੁਲਾਓ ਉਹਨੂੰ ਬੁਲਾਓ ਔਰ ਮਜ਼ਾ ਹੀ ਆ ਜਾਂਦਾ ਸਭ ਨੂੰ ਦੇਖ ਦੇਖ ਕੇ ਸਭ ਦੀ ਗੱਲਾਂ ਸੁਣ ਕੇ ਜੋ ਮੇਨ ਜਿਸ ਤਰ੍ਹਾਂ ਉਹ ਕਰਦੇ ਨੇ ਨਾ ਸਭ ਨਾਲ ਇੰਟਰੈਕਸ਼ਨ ਉਹ ਬਹੁਤ ਹੀ ਵਧੀਆ ਕੰਫੀਡੈਂਸ ਬਹੁਤ ਹੈ ਉਹਦੇ ਵਿੱਚ ਤੇ ਕਿਸੇ ਨੂੰ ਵੀ ਹਸਾ ਸਕਦੇ ਐਸੀ ਗੱਲਾਂ ਨਾ ਨਾ ਵਿੱਚ ਸਾਨੂੰ ਬਹੁਤ ਮਜ਼ਾ ਆਇਆ ਅਸੀਂ ਬਹੁਤ ਇੰਜੋਏ ਕੀਤਾ ਹੋਪਫੁਲੀ ਤੁਹਾਨੂੰ ਵੀ ਮਜ਼ਾ ਆਇਆ ਹੋਏਗਾ ਅਗਰ ਯੈਸ ਤੇ ਫਿਰ ਲਾਈਕ ਕਰ ਦੋ ਫਟਾਫਟ ਵੀਡੀਓ ਨੂੰ ਸਾਡੇ ਚੈਨਲ ਨੂੰ ਵੀ ਲਾਈਕ ਕਰਨਾ ਔਰ ਸਾਡੇ ਚੈਨਲ ਨੂੰ ਸ਼ੇਅਰ ਕਰੋ ਆਪਣੇ ਫਰੈਂਡਸ ਨਾਲ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਸਤਿ ਸ਼੍ਰੀ ਅਕਾਲ